अस्सलाम वालेकुम दोस्तों, की हाल चाल है? ठीक ठाक हो? मैं तुहाडा भरा मोहम्मद नवाज कादरी उम्मीद करदा सारे दोस्त ठीक ठाक होणगे अल्लाह दे फजलो करम नाल। बहुत सारे दोस्तों ने हुक्म किया कि जनाब कोई वीडियो नहीं आ रही यूट्यूब चैनल ते ते साढ़े एक बड़े ही प्यारे दोस्त ने जवेद भट्ट साहब, उन्होंने खसूसी सिफारिश की कि जनाब कुछ सानू अता किया जाए। तो कुछ कहें जनाब कि तुहाड़ियां गल्लां बड़ियां पसंद ने सानू, तो चलो इस बहाने तुहाड़ियां गल्लां सुनने का मौका मिल जाएगा। तो इस करके वीडियो बना रहे हैं। तकरीबन पिछली वीडियो जिहड़ी मैं दित्ती सी एक जिहदे विच कोई फाइलां सी सीडीआर दीआं खताती दीआं, तकरीबन कोई 5 महीने पहलों दित्ती सी फैल यूट्यूब पर। 5 महीनों तो बाद जनाब अज कोई टाइम लगा सी, कोई काम च भी टाइम नहीं इन्ना लगता भी वीडियो यूट्यूब वास्ते बना सकी। तो बस समझ लो भी अपनी सुस्ती समझ लो या नकामा मैनू समझ लो, जो मर्जी समझ लो, तुहाडी अपनी मर्जी। होर सुनाओ, ठीक ठाक हो? अपने जिहड़ा ना हाल हवाल कमेंट च दस दिया करो, सानू पता लगे जनाब ਕਿਹੜਾ ਕਿਹੜਾ ਬੰਦਾ ਸਾਡੀ ਵੀਡੀਓ ਤੋਂ ਮੁਸਤਫੀਜ਼ ਹੋ ਰਿਹਾ ਹੈ। ਅਤੇ ਚੈਨਲ ਸਾਡਾ ਪਾਕਿਸਤਾਨ ਗ੍ਰਾਫਿਕਸ ਰਜਾਣਾ, ਤੁਹਾਨੂੰ ਪਤਾ, ਇਹਨੂੰ ਲਾਈਕਸ ਸ਼ੇਅਰ ਸਬਸਕ੍ਰਾਈਬ ਕੀਤਾ ਕਰੋ। ਇੰਸਟਾਗ੍ਰਾਮ 'ਤੇ ਵੀ ਪਾਕਿਸਤਾਨ ਗ੍ਰਾਫਿਕਸ ਰਜਾਣਾ ਵਾ, ਫੇਸਬੁੱਕ 'ਤੇ ਵੀ ਪਾਕਿਸਤਾਨ ਗ੍ਰਾਫਿਕਸ ਰਜਾਣਾ, ਟਵਿੱਟਰ 'ਤੇ ਵੀ ਪਾਕਿਸਤਾਨ ਗ੍ਰਾਫਿਕਸ ਰਜਾਣਾ। ਲਾਈਕ ਸ਼ੇਅਰ ਫਾਲੋ ਦੇ ਆਪਸ਼ਨ ਮੌਜੂਦ ਨੇ ਜਨਾਬ, ਕਰ ਦਿਆ ਕਰੋ। ਇਸੇ ਬਹਾਨੇ ਚਲੋ ਤੁਹਾਡੇ ਦੋਸਤਾਂ ਦੇ ਨਾਲ ਇੱਕ ਤਲਕ ਦਾ ਰਿਸ਼ਤਾ ਬਣ ਜਾਂਦਾ, ਤਲਕ ਹੋ ਜਾਂਦਾ। ਚਲੋ ਬੰਦਾ ਕਿਤੇ ਹੈਲੋ ਹਾਏ ਸਲਾਮ ਦੁਆ ਕਰ ਲੈਂਦਾ। ਅਤੇ ਬਹੁਤ ਸਾਰੇ ਮੇਰੇ ਜਿਹੜੇ ਬੇਲੀ ਨੇ ਉਹ ਕਹਿੰਦੇ ਕਿ ਜਨਾਬ ਤੂੰ, ਤੇਰੇ ਗਰੂਰ ਬੜਾ ਵਾ, ਤੂੰ ਸਾਨੂੰ ਮਿਲਦਾ ਨਹੀਂ, ਸਾਨੂੰ ਕਾਲ ਛਾਲ ਨਹੀਂ ਕਰਦਾ, ਕੋਈ ਲਿਫਟ ਨਹੀਂ ਕਰਾਉਂਦਾ। ਅਤੇ ਉਹਨਾਂ ਨੂੰ ਮੈਂ ਸਿਰਫ ਇੰਨਾ ਆਖਾਂਗਾ ਕਿ ਤਨਹਾਈ ਪਸੰਦ ਹੂੰ, ਆਪ ਮਗਰੂਰ ਕਹਿ ਸਕਤੇ ਹੈ। ਅਤੇ ਮਾੜਾ ਜਿਹਾ ਬੰਦਾ ਭਾਈ, ਕੋਈ ਗਰੂਰ ਨਹੀਂ ਆਪਣੇ ਵਿੱਚ, ਅਤੇ ਬਸ ਕੋਈ ਟਾਈਮ ਦੀ ਕਮੀ, ਕੋਈ ਕੰਮਾਂ ਦੀ ਮਸਰੂਫੀਅਤ, ਕੋਈ ਆਪਣੀਆਂ ਸੁਸਤੀਆਂ। ਚਲੋ ਖੈਰ, ਇਹ ਤਾਂ ਜ਼ਿੰਦਗੀ ਦਾ ਇੱਕ ਹਿੱਸਾ ਚੱਲਦਾ ਹੀ ਰਹਿੰਦਾ ਨਾਲ ਨਾਲ। ਅਤੇ ਚੱਲਦੇ ਹਾਂ ਆਪਣੀ ਅੱਜ ਦੀ ਵੀਡੀਓ ਦੀ ਤਰਫ। ਅੱਜ ਮੈਂ ਜਿਹੜੀ ਚੀਜ਼ਾਂ ਲੈ ਕੇ ਆਇਆ ਦੋਸਤਾਂ ਵਾਸਤੇ, ਉਹਦੇ ਵਿੱਚ ਜਿਹੜਾ ਨਾ ਬਹੁਤ ਸਾਰੀਆਂ PNG ਡਾਟਾ ਵਾ, ਅਤੇ ਬਾਰਡਰ ਨੇ ਇਸ਼ਤਿਹਾਰਾਂ ਦੇ, ਮਹਿਰਾਬ ਨੇ PNG, ਅਤੇ ਮਿਕਸ ਮੋਨੋਗ੍ਰਾਮ। ਅੱਛਾ ਜੀ, ਇਹ ਤਕਰੀਬਨ ਕੋਈ 2 GB ਦਾ ਡਾਟਾ ਹੈਗਾ ਵਾ, ਮਤਲਬ ਨਾ ਬਲਕਿ 2 ਤੋਂ ਵੀ ਜ਼ਿਆਦਾ ਹੀ ਹੈ। ਇਹਦੇ 'ਚ ਹੁਣ ਤਕਰੀਬਨ 2000 ਦੇ ਕਰੀਬ ਆ, ਦੇਖੋ ਨਾ 1969 2000 ਦੇ ਕਰੀਬ ਫਾਈਲਾਂ ਨੇ PNG, JPG ਬੈਕਗਰਾਊਂਡਾਂ, ਮਤਲਬ ਇਸ਼ਤਿਹਾਰਾਂ ਦੇ ਵਿੱਚ ਜਿਹੜੇ ਇਸਤੇਮਾਲ ਹੁੰਦੀਆਂ ਚੀਜ਼ਾਂ ਉਹ, ਫਿਰ PNG। PNG ਮੈਂ ਇਸ ਤੋਂ ਜ਼ਿਆਦਾ ਇਸ ਵਾਰੀ ਦਿੱਤੀਆਂ। ਬਹੁਤ ਸਾਰੇ ਦੋਸਤ ਜਿਹੜੇ ਮੋਬਾਈਲਾਂ 'ਤੇ ਵਰਕ ਕਰਦੇ ਆ, ਉਹ ਕਹਿੰਦੇ ਕਿ ਸਾਨੂੰ PNG ਦਿਆ ਕਰੋ, ਮਤਲਬ ਦੂਸਰੀਆਂ ਦਾ ਸਾਨੂੰ ਫਾਇਦਾ ਨਹੀਂ ਹੁੰਦਾ CDR ਦਾ ਨਾ। ਇਸ ਕਰਕੇ ਮੈਂ ਕਿਹਾ ਚਲੋ ਐਤਕੀ PNG ਦਿੰਦੇ ਤੁਹਾਨੂੰ ਡਾਟਾ। ਅਤੇ ਹਸਬੇ ਸਾਬਕਾ ਪਾਸਵਰਡ ਇਹਦਾ ਬੋਲ ਕੇ ਦੱਸਿਆ ਜਾਏਗਾ 3 ਹਿੱਸਿਆਂ ਦੇ ਵਿੱਚ, ਮਤਲਬ ਪਹਿਲਾਂ ਇੱਕ ਹਿੱਸਾ ਦੱਸਿਆ ਜਾਏਗਾ, ਫਿਰ ਦੂਸਰਾ ਹਿੱਸਾ, ਅਤੇ ਫਿਰ ਤੀਸਰਾ ਹਿੱਸਾ। ਅਤੇ ਇਹਦਾ ਪਹਿਲਾ ਹਿੱਸਾ ਸੁਣ ਲਓ, ਪਾਸਵਰਡ ਦਾ ਸਪੈਲਿੰਗ ਸਾਰੇ ਛੋਟੇ ਜਿਹੇ, ਕੋਈ ਸਪੇਸ ਨਹੀਂ ਹੈਗੀ। ਬਹੁਤ ਸਾਰੇ ਦੋਸਤ ਰੌਲਾ ਪਾਉਂਦੇ ਹੁੰਦੇ ਆ ਮੈਨੂੰ ਕਮੈਂਟਾਂ ਦੇ ਵਿੱਚ ਵੀ, ਮੈਸੇਜ ਕਰਕੇ ਵੀ ਜਿਹੜਾ ਨਾ ਸਪੈਲਿੰਗ ਵੱਡੇ ਆ, ਛੋਟੇ ਆ, ਸਪੇਸ ਹੈਗੀ ਆ, ਨਹੀਂ ਹੈਗੀ। ਅਤੇ ਛੋਟੇ ਹੀ ਸਪੈਲਿੰਗ ਆ, ਕੋਈ ਸਪੇਸ ਨਹੀਂ ਹੈਗੀ। ਅੱਛਾ, ਪਹਿਲਾ ਹਿੱਸਾ ਹੈਗਾ ਜੇ PNGMIX। ਅੱਛਾ ਜੀ, ਆ ਟੋਟਲੀ ਜਿਹੜਾ ਨਾ ਜੀ ਇਹ PNG ਡਾਟਾ ਵਾ। ਦੇਖੋ ਨਾ, ਮਹਿਰਾਬ, ਬਜ਼ੁਰਗਾਂ ਨੇ ਦੀਨ ਦੇ ਮਜ਼ਾਰ ਸ਼ਰੀਫ ਦੀਆਂ ਫੋਟੋਆਂ, ਮੱਕਾ ਸ਼ਰੀਫ ਦੀਆਂ, ਮਦੀਨਾ ਸ਼ਰੀਫ ਦੀਆਂ, ਉਸ ਤੋਂ ਬਾਅਦ ਮੋਬਾਈਲਾਂ ਦੇ ਰਿਲੇਟਡ, ਕਰਿਆਨੇ ਦੇ ਰਿਲੇਟਡ, ਆਈਸਕ੍ਰੀਮ ਦੇ ਰਿਲੇਟਡ, ਉਸ ਤੋਂ ਬਾਅਦ ਇੰਟਰਨੈਟ ਦੇ ਹਵਾਲੇ ਨਾਲ ਜਿਹੜੇ ਲੋਕ ਹੁੰਦੇ ਉਹ, ਠੀਕ ਹੋ ਗਿਆ ਜੀ। JPG, PNG ਮਿਕਸ ਹੀ ਨੇ, ਮਤਲਬ ਜ਼ਿਆਦਾ ਇਹਦੇ ਜਿਹੜੀਆਂ ਨੇ ਨਾ ਉਹ PNG ਨੇ।
चिकन के हवाले नाल चिकन के फ्लैक्स जिहड़े अक्सर दुकाना के दोस्त बनाते हैं। ठीक हो गया जी। तो कोल्ड ड्रिंक वगैरह मोबाइल मतलब कि बेतहाशा बल्कि हर वो चीज़ तकरीबन ये इस फोल्डर हैगी है जी अक्सर एक डिजाइनर नू जरूरत पैंदी रहिंदी है उन चीज़ों की। मैं भी इस फोल्डर जो इस्तेमाल करना चीज़ा बहुत सारिया बल्कि बहुत सारिया तो मैं चलो अज भरावां दे नाल शेयर करने चलो इस बहाने कोई दुआवां लै लांगे तुहाडे कोलों होर तो असीं कुछ नहीं लैना तुहाडे कोलों दुआ कर छड़िया करो माड़े बंदे हैं तो। हलो जी ये फोल्डर गया जे मुक ठीक हो गया जी। उस तो बाद आ जिहड़ियां नहीं शेपां ये बड़ियां जबरदस्त इश्तहार यूज़ होंदियां अगर कोई बंदा यूज़ करे तो। अच्छा मैं खंघ तो याद आया मेरे पिछले वीडियो से ना दो तीन बंद ने कमेंट किया तो खंघ बड़ी आती है शरबत लै लो तो एक बंद ने तो कहा कि जनाब तुम्हें पैसे भेज छे साढ़े पैसे ना शरबत लै लो तुम तो मैं उन्होंने आखागा जनाब अल्लाह पाक तुम्हें बरकत दे पैसे की कौन लोड़ तो वो शरबत खांसी कौन बस वो एक समझ लो भी आदत बनी है भी गल करते हो ना थोड़ा जहा वो खंगूरा मार दईदा अगला बंदा मतवजे हो जाता मजी अगर वह जेहन किसी होर पासे भी हो। अच्छा जी आ तो हो गया ये फोल्डर ठीक हो गया जी। उस तो बाद आ गया जी फोल्डर ये टोटली सी डी आर फाइल आ देख लो ना ऑप्शन आ रहे सी डी आर के साइड तकरीबन 300 तो ज़्यादा यह 303 फाइल हैं मैं हम करना वड्डा ये जो तुसी अपने हिसाब नाल भी मतलब बना सकते हो लोगो भी मतलब अपने हिसाब नाल तुसी कोई सैटिंग करनी हो लोगो की देखो ना टोटली सी डी आर फाइल है तुसी इहनू जनाब जिदा मर्जी इस्तेमाल कर सकते हो। ठीक हो गया जी देखो टोटली सी डी आर ये स्कूलों वास्ते लोगो वर्कशापों वास्ते उस तो बाद मुख्तलिफ जिहड़ियां साडियां दीनी जमातां उन्हां दे लोगो ठीक हो गया जी जुत्तियां दीआं दुकानां दे लोगो बाटा सर्वा सूटां पर जिहड़ियां ये तकरीबन सारे लोगो जिहड़े ने जी वो इहदे विच है ने। फाइल थोड़ी जी हैवी है ओपन हो रही है चलो उन्नी देर तुहाडे नाल गल कर लैंदे आ। वट्सएप ग्रुपां दे ना बहुत सारे ग्रुपां दे विच ऐड सा मैं मतलब ग्राफिक्स दे रिलेटेड सी जिहड़े बहुत सारे ग्रुपां चों मैं लैफ्ट भी हो गया कईआं चों मैं खुद लैफ्ट हो गया कईआं चों उन्होंने मैनूं आपे कढ़ छड़िया भी जनाब ये चुप ही रहिंदा हरले कोई शेयर नहीं सेंड करदा ग्रुप च ते कोई दो चार ग्रुप है ने मेरे को जिन्हें मैं ऐड वह भी मुहब्बत करने वाले दोस्त आते ग्रुप बैठे हैं असं तो वह मैं कुछ दिनों तुम्हें नोट कर दिया वा मैं बल्कि एक दिन ना ग्रुप के एक शह सेंड की थी। दो तीन जना मतलब अपना एक डिजाइन बना तो वह जनाब ना अगले दिन जो मैं सुबह उठाया वा तो मेरा हाला 40 को मैसेज मैंने आए थे जनाब प्लीज़ सी डी आर सेंड प्लीज़ सी डी आर सेंड प्लीज़ सी डी आर सेंड मतलब परसनल दे भी मैसेज बहुत सारे आए सन तो ग्रुप के मैं पिछलिया भी दो तीन वीडियो के अपने जो गल कर चुके हैं बंद लेकिन ना मेरा हाला बंद कुछ समझ नहीं आती या की करते ने मैं यही गल आना पिछलियां वीडियो भी यही आखी सी तो हूँ भी यही आना भी अल्लाह दे बंदे हो तुसी ना काम आप करो बजाय किसी कोलों को फाइल मंगनी जिन्नी देर तक तुसी आप काम नहीं ना करोगे तुसी कामयाब कदी भी नहीं हो सकते भावें तुसी 50 साल लगे रहो। ठीक हो गया तुसी मेहनत करोगे ना तुहानू पता लगेगा यार की होएगा वो तो वो मतलब दो चार बारी डिजाइन गलत ही बना लोगे ना खराब ही कर लोगे ना कोई टेंशन नहीं
ਤੁਸੀਂ ਗਲਤ ਕਰੋਗੇ ਤਾਂ ਸਹੀ ਕਰਨਾ ਤੁਹਾਨੂੰ ਆਉਣਾ ਕੰਮ। ਮਤਲਬ ਕਿ ਅਖਿਆਈ ਤੋਂ ਬਾਅਦ ਹੀ ਸਖਿਆਈ ਆਉਂਦੀ ਹੈ, ਔਖੇ ਹੋਵੋਗੇ ਤਾਂ ਸੁੱਖ ਮਿਲਣਾ। ਇਹ ਨਹੀਂ ਵੀ ਜਨਾਬ ਤੁਸੀਂ ਕਹੋ ਵੀ ਨਵਾਜ਼ ਕੋਲੋਂ ਫਾਇਲ ਲੈ ਲਈਏ, ਜਵੇਦ ਭੱਟ ਕੋਲੋਂ ਮੰਗਵਾ ਲਈਏ, ਫੈਸਲ ਸਾਗਰ ਕੋਲੋਂ ਮੰਗਵਾ ਲਈਏ, ਮੋਹਸਨ ਰਿਜ਼ਵੀ ਕੋਲੋਂ ਮੰਗਵਾ ਲਈਏ ਜਾਂ ਹੋਰਾਂ ਦੋਸਤਾਂ ਕੋਲੋਂ ਮੰਗਵਾ ਲਈਏ ਅਤੇ ਕੰਮ ਚਲਾ ਲਈਏ। ਨਹੀਂ, ਹਾਂ ਕਿਤੇ ਬਹੁਤ ਹੀ ਐਮਰਜੈਂਸੀ ਬੰਦੇ ਨੂੰ ਕੋਈ ਪਵੇ, ਨਹੀਂ ਕੁਛ ਹੈ ਲੱਭਦੀ ਪਈ, ਬੰਦਾ ਕਹਿੰਦਾ ਯਾਰ ਆਹ ਮੈਨੂੰ ਬੈਕਗਰਾਊਂਡ ਚਾਹੀਦੀ ਆ, ਆਹ ਸ਼ੇਪ ਚਾਹੀਦੀ ਆ, ਆਹ ਲਫ਼ਜ਼ ਚਾਹੀਦਾ ਵਾ ਇਸ ਸਟਾਈਲ ਦੇ ਵਿੱਚ, ਅਤੇ ਉਹ ਤਾਂ ਚਲੋ ਠੀਕ ਆ ਵੀ ਮਜਬੂਰੀ ਆ। ਹੁਣ ਪੂਰਾ ਇੱਕ ਡਿਜ਼ਾਇਨ ਆ, ਮਤਲਬ ਇੱਕ ਡਿਜ਼ਾਇਨਰ ਉੱਤੇ ਕੋਈ 2-3 ਘੰਟੇ ਜਨਾਬ ਇਹ ਆਪਣੇ ਡਿਜ਼ਾਇਨਿੰਗ 'ਤੇ ਲਾਉਂਦਾ ਵਾ। ਉਹਨੂੰ ਹੁਣ ਕੋਈ ਬੰਦਾ ਕਹੇ ਜਨਾਬ ਆ ਮੈਨੂੰ ਫਾਇਲ ਦੇ ਦਿਓ, ਤਾਂ ਮੇਰਾ ਨਹੀਂ ਖਿਆਲ ਕੋਈ ਦੇਣ ਲੱਗਾ, ਮੈਂ ਤਾਂ ਵੈਸੇ ਵੀ ਨਹੀਂ ਦਿੰਦਾ ਕਿਸੇ ਨੂੰ ਫਾਇਲ, ਮਤਲਬ ਪੂਰਾ ਡਿਜ਼ਾਇਨ, ਅਤੇ ਕੋਈ ਬਲਕਿ ਕੋਈ ਵੀ ਨਹੀਂ ਦਿੰਦਾ। ਬਹੁਤ ਸਾਰੇ ਦੋਸਤ ਆ ਮੇਰੇ ਜਿਨ੍ਹਾਂ ਨੂੰ ਮੈਂ ਜਾਣਨਾ, ਬਲਕਿ ਸਾਡੇ ਸੀਨੀਅਰ ਉਸਤਾਦ ਸਾਥਦਾ ਨੇ, ਉਹ ਮੁਹੱਬਤ ਫਰਮਾਉਂਦੇ ਵੀ ਨੇ, ਮਤਲਬ ਕਈ ਵਾਰੀ ਇਹ ਕੁਛ ਹੈ ਮਤਲਬ ਉਹਨਾਂ ਕੋਲੋਂ ਮੰਗੀਏ ਤਾਂ ਜਨਾਬ ਉਹ ਅਨਾਇਤ ਕਰ ਦਿੰਦੇ, ਲੇਕਿਨ ਹਾਂ ਪੂਰਾ ਡਿਜ਼ਾਇਨ ਉਹ ਕਦੇ ਵੀ ਨਹੀਂ ਦਿੰਦਾ ਕੋਈ ਵੀ। ਮਤਲਬ ਕੋਈ ਸ਼ੇਪ ਸਾਨੂੰ ਚਾਹੀਦੀ ਹੋਵੇ, ਕੋਈ ਲਫ਼ਜ਼ ਚਾਹੀਦਾ ਹੋਵੇ ਬਣਿਆ, ਮਤਲਬ ਕਿਤਾਬਤ ਹੋਈ ਹੋਵੇ ਵੀ ਸਾਨੂੰ ਇਹਦੀ ਜ਼ਰੂਰਤ, ਅਨਾਇਤ ਕਰਦੇ ਨੇ ਉਹ, ਅਸੀਂ ਵੀ ਦੇ ਦੂ ਛੜੀ ਦਾ, ਲੇਕਿਨ ਪੂਰੀ ਫਾਇਲ ਕੋਈ ਵੀ ਨਹੀਂ ਮੰਗਦਾ। ਅਤੇ ਮੈਂ ਇਹ ਆਹਨਾ ਮੈਂ ਇਸੇ ਵਜ੍ਹਾ ਤੋਂ ਨਾ ਗਰੁੱਪਾਂ 'ਚ ਲੈਫਟ ਹੋ ਜਾਂਦਾ ਵੀ ਉਹ ਕੋਈ ਡਿਜ਼ਾਇਨ ਸੈਂਡ, ਅੱਬਲ ਤਾਂ ਪਹਿਲਾਂ ਜੇ ਚੁੱਪ ਕੀਤੇ ਰਹੋ ਗਰੁੱਪ 'ਚ ਤਾਂ ਵੀ ਕੱਢ ਦਿੰਦੇ ਨੇ, ਜੇ ਕੁਛ ਹੈ ਸੈਂਡ ਕਰ ਦਿਓ ਤਾਂ ਜਨਾਬ ਫਿਰ ਮੰਗਣ ਵਾਲੇ ਆ ਜਾਂਦੇ, ਅਤੇ ਇਹ ਨਾਰਾਜ਼ ਨਾ ਹੋਇਆ ਜੇ ਅਤੇ ਨਾ ਗੁੱਸੇ ਹੋਇਆ ਜੇ, ਮੰਗਣ ਵਾਲੇ ਦਾ ਕਾਸਾ ਕਦੇ ਵੀ ਨਹੀਂ ਭਰਿਆ। ਬੜੀ ਦੁਨੀਆ ਵੇਖੀ ਹੈ, 35-37 ਸਾਲ ਉਮਰ ਹੋ ਗਈ ਸਾਡੀ, ਮੰਗਣ ਵਾਲੇ ਦਾ ਕਾਸਾ ਅਸੀਂ ਖਾਲੀ ਵੇਖਿਆ, ਪਹਿਲਾਂ ਵੀ ਖਾਲੀ ਸੀ ਹੁਣ ਵੀ ਖਾਲੀ। ਅਤੇ ਕਾਮਯਾਬ ਉਹ ਹੀ ਬੰਦਾ ਹੁੰਦਾ ਵਾ ਜਿਹੜਾ ਮਿਹਨਤ ਬੰਦਾ ਕਰਦਾ। ਅੱਛਾ ਜੀ, ਹੁਣ ਗੱਲ ਲੰਮੀ ਹੋ ਜਾਣੀ, ਚਲੋ ਖੈਰ ਗੱਲ ਤਾਂ ਇਹ ਰਹਿੰਦੀ, ਮੈਂ ਤੁਹਾਨੂੰ ਫਿਰ ਕਰਦਾ। ਹੁਣ ਆਹ ਵੀ ਟੋਟਲੀ ਜਿਹੜੀ ਫਾਇਲ ਹੈ ਨਾ ਜੀ, ਇਹ ਵੀ CDR, ਠੀਕ ਹੋ ਗਿਆ ਜੀ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਮਤਲਬ ਮੈਨੇਜ ਕਰ ਸਕਦੇ ਹੋ, ਕਿੱਦਾਂ ਕਰਨੀ ਹੈ ਕਿੱਦਾਂ ਨਹੀਂ, ਠੀਕ ਹੋ ਗਿਆ। ਅੱਛਾ ਜੀ, ਇਹ ਸਾਰੇ ਟੋਟਲ ਜਿਹੜੇ ਨੇ ਜੀ CDR ਹੈਗੀਆਂ 300 ਫਾਇਲ, ਇਹ ਜਿਹੜੀ ਨਾ ਲੋਗੋ ਦੀ, ਇਹ ਵੀ ਤੁਹਾਡੇ ਇਸਤੇਮਾਲ 'ਚ ਆ ਸਕਦੇ। ਅੱਛਾ, ਉਸ ਤੋਂ ਬਾਅਦ ਜਨਾਬ ਇਹਦਾ ਦੂਸਰਾ ਹਿੱਸਾ ਪਾਸਵਰਡ ਦਾ ਹੈ ਜੇ 2611120222। ਅੱਛਾ, ਹੁਣ ਜਨਾਬ ਤੀਸਰਾ ਇੱਕ ਫੋਲਡਰ ਜੇ ਇਹ ਮੋਲਡਿੰਗਾਂ ਦਾ ਨਾ, ਮਹਿਰਾਬ ਜਿਹਨੂੰ ਅਸੀਂ ਆਉਂਦੇ, ਇਸ਼ਤਿਹਾਰਾਂ ਦੇ ਵਿੱਚ ਤਸਵੀਰਾਂ ਦੇ ਬੈਕਗਰਾਊਂਡ 'ਤੇ ਲਾਉਣ ਲਈ ਇਸਤੇਮਾਲ ਹੁੰਦਾ, ਜਾਂ ਇਸ਼ਤਿਹਾਰ ਦੀ ਥੋੜ੍ਹੀ ਜਿਹੀ ਡੈਕੋਰੇਸ਼ਨ ਕਰਨ ਲਈ ਇਹ ਚੀਜ਼ਾਂ ਇਸਤੇਮਾਲ ਹੁੰਦੀਆਂ, ਅਤੇ ਇਹ ਵੀ PNG, ਠੀਕ ਹੋ ਗਿਆ ਜੀ। ਇਹ ਵੀ ਤੁਸੀਂ ਇੱਥੋਂ ਲੈ ਸਕਦੇ। ਇਹਦਾ ਜਿਹੜਾ ਲਿੰਕ ਹੋਏਗਾ ਫਾਇਲ ਦਾ, ਉਹ ਮੈਂ ਜਨਾਬ ਡਿਸਕ੍ਰਿਪਸ਼ਨ 'ਚ ਦੇ ਦਿਆਂਗਾ, ਉੱਥੋਂ ਜਨਾਬ ਸਾਰੇ ਦੋਸਤ ਇਹਨੂੰ ਡਾਊਨਲੋਡ ਕਰ ਸਕਦੇ। ਅੱਛਾ ਜੀ, ਉਸ ਤੋਂ ਬਾਅਦ ਆ ਗਿਆ ਜਨਾਬ ਇੱਕ ਫੋਲਡਰ ਹੋਰ ਸੀ, ਅੱਲਾ ਤੁਹਾਡਾ ਭਲਾ ਕਰੇ, ਕਿੱਧਰ ਗਿਆ, ਆਹ ਬਾਰਡਰਾਂ ਦਾ। ਇਹਨਾਂ ਜੀ ਜਿਹੜੇ 1 ਕਲਰ ਜਾਂ 2 ਕਲਰ, ਤਕਰੀਬਨ 4 ਕਲਰਾਂ 'ਚ ਵੀ ਚੱਲ ਜਾਂਦੇ ਆ, ਇਹ ਜਿਹੜੇ ਨਾ ਹੁੰਦੇ ਆ ਬਾਰਡਰ, ਮਤਲਬ ਇਸ਼ਤਿਹਾਰ ਦੀ ਸਾਈਡਾਂ 'ਤੇ ਲਾਉਣ ਲਈ ਨਾ, ਮੈਂ ਤੁਹਾਨੂੰ ਇੱਕ ਅੱਧਾ ਓਪਨ ਕਰਕੇ ਵਿਖਾਉਂਦਾ। ਇਹ ਵੀ CDR ਹੀ ਨੇ, ਆਹ ਦੇਖੋ, ਠੀਕ ਹੋ ਗਿਆ ਜੀ। ਦੇਖੋ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਮੈਨੇਜ ਕਰ ਸਕਦੇ। ਅਤੇ ਉਸ ਤੋਂ ਬਾਅਦ ਆ ਗਿਆ ਜਨਾਬ ਇਹ ਵਾਲਾ, ਸਾਰੀ CDR ਫਾਇਲਾਂ ਹੈ, ਜਿੱਦਾਂ ਤੁਸੀਂ ਮਰਜ਼ੀ ਇਹਨੂੰ ਸੈਟਿੰਗ ਆਪਣੇ ਹਿਸਾਬ ਨਾਲ ਕਰ ਸਕਦੇ, ਠੀਕ ਹੋ ਗਿਆ। ਅੱਛਾ, ਉਹ ਨਾ ਮੈਂ ਇੱਕ ਸੱਚ ਗੱਲ ਰਹਿ ਗਈ, ਮੈਂ ਨਾ ਪਿੱਛੇ ਜੇ ਕੋਰਸ ਸ਼ੁਰੂ ਕੀਤੇ ਸੀ ਔਨਲਾਈਨ ਨਾ ਦੋਸਤਾਂ ਨੂੰ, ਬਹੁਤ ਸਾਰੇ ਬੰਦਿਆਂ ਨੇ ਮੇਰੇ ਕੋਲ ਕੰਮ ਸਿੱਖਿਆ ਵੀ ਆ, ਅੱਲਾਹ ਦਾ ਫਜ਼ਲ ਆ, ਮਗਰ ਨਾ ਮੇਰੀ ਤਾਂ ਕੋਈ ਹੈਸੀਅਤ ਨਹੀਂ, ਕੋਈ ਔਕਾਤ ਨਹੀਂ ਆਪਣੀ, ਤਾਂ ਸਿੱਧੀ ਗੱਲ ਨਾ ਕੰਮ ਕਰਨਾ ਆਉਂਦਾ ਵਾ, ਇਹ ਤਾਂ ਮਾਲਕ ਨੇ ਰਿਜ਼ਕ ਵਕਤਾਂ 'ਚ ਲਿਖਿਆ, ਜਿਹੜਾ ਉਹ ਕਮਾਉਂਦੇ ਪਏ ਬਹਿ ਕੇ, ਅਲਹਮਦੁਲਿਲਾ ਹੱਕ ਹਲਾਲ ਦਾ ਕਮਾਈ ਦਾ, ਅੱਲਾਹ ਦਾ ਫਜ਼ਲ ਆ, ਸਰਕਾਰੀ ਮਦੀਨਾ ਸੱਲੱਲਾਹੁ ਅਲੈਹਿ ਵਸੱਲਮ ਦੀ ਨਿਗਾਹੇ ਅਨਾਇਤ ਆ, ਕਰਮ ਆ ਉਹਨਾਂ ਦਾ, ਅਤੇ ਆਲੇ ਰਸੂਲ ਦੀਆਂ ਜੁੱਤੀਆਂ ਸਿੱਧੀਆਂ ਕਰਨ ਦਾ ਸਦਕਾ ਵਾ,
कि मालक ने इज्जत दिती है। तो मैं आना अच्छा वो बहुत सारे दोस्तों ने काम मेरे को सीखिया भी आ तो हजे तक भी ना मैनू मतलब फोन करके एक अद्धा अद्धा पौना पौना घंटे कालों पर लगने दे सर जी यदि समझ नहीं आती सर जी यदि समझ नहीं आती सर जी मैं ना फिर ऑनलाइन कोर्स ही छड़ छड़िया सिखा वो ना अगले बंदे छेती समझ आँगी तो ना सानू समझा चास आँगी भी इनू किमें समझाइए हालांकि सिखाई दे स्क्रीन के उत्ते ही उन्होंने जिनी देर तक बंदा किसी बंद के कोल बैठा ना हो उन्नी देर तक ना अगले समझ आँदी है तो ना समझाने वाले समझ आँगी। तो बहुत सारे इंज के बंदे भी ने साढ़े दरवेश इंसान वो आते हैं बी असी जनाब एक दिन जाइए बंदे कोल तो जनाब अगले दिन असी मास्टर बने आइए। तो मैं एक गल चेते आँगी भी चैना का एक बंदा ही तो उन्हें मैं पिछले दिनों से हिस्टरी पढ़ता पाया नैट पर तो वह बंदा एक मिलया तो उन्होंने आंदा भी मैं ना जी थोड़ा वाला काम सीखना तो उन्हें कहा ठीक है जी तू उन्हें कहा भी तू परसों ना फलानी पहाड़ी दे चोटी ते आ जी मैं उत्थे आवांगा उन्हें कहा ठीक है वो इन्नी गल कह के तो बंदा टुर गया तो वो जिदे को उन्हें काम सीखना सी उत्थे बैठा रहे दूजा बंदा उन्होंने आंदा यार तू उन्हें जो काम जो सीख पूछना है तेनों तो क्यों उन्हें दस छड़ता जो सवेरे इतने दस दिता पहाड़ी तो सदन का इन की मकसद है तेरा भी एड्डी दूरों गरीब आएगा पहाड़ी के उत्ते हैं उन्हें कहा इनू अगर मैं इतें ही दस देव ना ज कल इतें ही आन के दस देव परसों इतें आन के दस देव तो इन्हें वो कदर नहीं करनी ये आएगा ना पहाड़ी की चोटी से डिगदा टहदा ठोडे खाँदा फिर वापसी भी आएगा डिगदा टहदा इनू अहमियत होएगी कदर होएगी काम की भी मैं वाकई काम सीखा तो साढ़े अजकल ना बहुत सारे बंदे वो इंजदे ही उन्होंने यकीन करो कदर तक को नहीं पता भी किस बंदे दी की कदर आ उहदी कदर किदां करनी है असी ये नहीं आते भी मतलब भी सानू उस्ताद कहना असी तो आप हजे शागिर्द भी नहीं मुकम्मल बन सके तो उस्ताद के नाते ना करन लेकिन एक इंसानियत के नाते एक बंदे की कदर करो यार मैं नहीं आता भी जरूरी नहीं भी उस्ताद शागिर्द रिश्ता होवे तो ही कदर होंगी कोई भी बंदा होवे यार उहदी कदर करो मुहब्बत पलाओगे तो मुहब्बत मिलनी मुहब्बत वंडिया करो तो मुहब्बत ही मिलनगी इंशाल्लाह तो अल्लाह पाक खैर करेगा इंशाल्लाह। तो आ सारे फोल्डर च यही है मतलब ना बार्डर जेड़े ठीक हो गया जी। अच्छा उस तो बाद मैनू एक दोस्त ने कहा सीगा भी तुसी इहनू फाइल नू अंबोज किवें करदे हो किसे लफज़ नू ते इहनू कैनवस स्टाइल किवें लाउंदे आ जेपीजी डिज़ाइन सी इहनू मैं फोटोशॉप च लै के आया ठीक हो गया जी। इहनू सिंपली तुसी इत्थों ना सिलेक्ट कर लेना लफज़ में मतलब जिन्हों तुसी अंबोज करना मैं फिलहाल सिर्फ कला लफजे शाहद नू जड़ा ना जी अंबोज करके होना ये शाहद दुआ करना भी साड़ा अपना ही है जी मतलब साड़ा खानदानी जड़ा वा पेशा जड़ा वा वो हिकमत ही है। तो अगर किसी नू इस सवाले नाल भी कोई मशवरा चाहिए हो असं फिर भी आ सकते। अच्छा इनू जी आ हूँ कर लिया असी मतलब सिलेक्ट कर लिया लफज़ में उस तो बाद दबाना वा कंट्रोल आल्ट दबा के रखना फिर सी ते वी दबा देना इतने लेयर एक नवी बन जाएगी ठीक हो गया जी। उस तो बाद थले एक एफ का ऑप्शन बनया ये क्लिक करोगे आ गया अंबोज का ऑप्शन ठीक हो गया जी राइट साइड से थले बने ये तुम क्लिक करोगे तो इतों तुम जनाब आ चेक करो मतलब तुम अपने हिसाब ना इनू कर सकते हो इतने यह भी ऑप्शन है जे देखो ठीक हो गया एक यह भी ऑप्शन है जी देखो हूँ ये काला जो कलर आ बहुत ज़्यादा वा काले घट भी कर सकते हो ठीक हो गया अगर काला तुम तो नहीं लाना कोई होर कलर लाना आप ब्लैक बॉक्स से सिलेक्ट करोगे इतने मतलब तुम कलर सिलेक्ट कर लो जो लाना देखो ठीक हो गया मतलब जोड़ा भी तुम इतों कलर लाना वो इतों सिलेक्ट करके इनू ओके कर दे इतों बाद फिर ओके कर दे अल्लाह फिर साडा अंबोज हो गया ठीक हो गया जी। उस तो बाद आ गया कैनवस स्टाइल बना अच्छा जी आ हूँ चेक करो ये मतलब कि सही पई है जे पी जी ना मतलब कैनवस स्टाइल नहीं है सिंपली तुम जनाब इतने जाना फिल्टर के उपर फिल्टर से जाने के तुम इतने आ जाना ठीक हो गया जी। उस तो बाद आ जाना इतने
पढ़ ਤੁਸੀਂ ਆਪੇ ਲਿਓ ਕੀ ਲਿਖਿਆ ਕਿਉਂਕਿ ਮਾਤੜ ਜਿਹੇ ਬੰਦੇ ਹਾਂ ਅਸੀਂ ਇੰਗਲਿਸ਼ ਉਂਗਲਿਸ਼ ਨਹੀਂ ਜਾਣਦੇ ਐਡੀ ਐਵੇਂ ਕੋਈ ਲਫਜ਼ ਗਲਤ ਬੋਲ ਦਿੱਤਾ ਤਾਂ ਫਿਰ ਤੁਸੀਂ ਸਾਡਾ ਆਸਾ ਬਣਾਓਗੇ। ਅੱਛਾ ਇੱਥੇ ਆ ਜਾਣਾ ਤੁਸੀਂ। ਅੱਛਾ ਜੀ ਇਹਦੇ ਵਿੱਚ ਵੀ ਨਾ ਤਿੰਨ ਚਾਰ ਆਪਸ਼ਨ ਆ ਮੁਖਤਲਿਫ ਸਟਾਈਲਾਂ ਦੇ ਨਾ। ਆਹ ਦੇਖੋ ਇੱਥੇ ਆ ਬੋਕਸ ਜਿਹੇ ਬਣ ਗਏ ਲੈਣਾ ਜੀ। ਚਲੋ ਮੈਂ ਤੁਹਾਨੂੰ ਕਰਕੇ ਵਿਖਾ ਦੇਣਾ ਲਾ ਕੇ। ਇੱਥੋਂ ਤੁਸੀਂ ਇਹਨੂੰ ਵਧਾ ਘਟਾ ਸਕਦੇ ਹੋ ਨਾ ਜਿੰਨਾ ਤੁਸੀਂ ਘਟਾਉਣਾ, ਲੇਕਿਨ ਮੈਂ ਆਮ ਤੌਰ 'ਤੇ ਚਾਰ 'ਤੇ ਕਰਦਾ ਮੈਂ। ਅੱਛਾ ਜੀ ਇਹਨੂੰ ਮੈਂ ਫਿਲਅਪ ਕਰਨਾ ਓਕੇ। ਆਹ ਦੇਖੋ ਆਹ ਬਣ ਗਈ ਜੀ ਉਹ ਕਿੱਦਾਂ ਦੀਵਾਰ ਬਣੀ ਹੁੰਦੀ। ਠੀਕ ਓਕੇ ਜੀ ਹੁਣ ਮੈਂ ਜਾਂਦਾ ਬੈਕ ਕੰਟਰੋਲ ਜ਼ੈਡ ਕਰਕੇ ਫਿਲਟਰ 'ਤੇ ਅਤੇ ਫਿਰ ਉੱਥੇ ਹੀ। ਅੱਛਾ ਹੁਣ ਆ ਜਾਂਦੇ ਆਪਾਂ ਇੱਥੇ ਇਹ ਆ ਗਿਆ ਇਹ ਇਹ ਦੇਖੋ ਠੀਕ ਹੋ ਗਿਆ ਜੀ। ਹੁਣ ਫਿਰ ਬੈਕ ਜਾਂਦੇ ਹਾਂ ਅਤੇ ਫਿਰ ਮੈਂ ਲਾਉਂਦਾ ਤੀਸਰਾ ਆਪਸ਼ਨ ਇਹਦਾ ਇਹ ਜਿਹੜਾ ਇਹ ਦੇਖੋ ਠੀਕ ਹੋ ਗਿਆ ਜੀ। ਇਹ ਤੁਹਾਡਾ ਉਹ ਕੈਨਵਸ ਸਟਾਈਲ ਹੋ ਗਿਆ, ਮਤਲਬ ਦੂਰੋਂ ਸਹੀ ਲੱਗੇਗਾ, ਥੋੜ੍ਹਾ ਜਿਹਾ ਜ਼ੂਮ ਕਰਨ ਤੋਂ ਪਤਾ ਲੱਗੇਗਾ ਵੀ ਕੈਨਵਸ ਸਟਾਈਲ ਅਤੇ ਬੜਾ ਪਿਆਰਾ ਇਹਦੇ ਨਾਲ ਹੋ ਜਾਂਦਾ ਕੰਮ ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ ਇਹਦਾ ਤੀਸਰਾ ਹਿੱਸਾ ਪਾਸਵਰਡ ਦਾ BABAJIPGR ਠੀਕ ਹੋ ਗਿਆ ਜੀ। ਅੱਛਾ ਉਸ ਤੋਂ ਬਾਅਦ ਅਗਰ ਕਿਸੇ ਦੋਸਤ ਨੇ ਕੋਈ ਕਿਤਾਬਤ ਕਰਵਾਉਣੀ ਹੋਵੇ ਕਿਸੇ ਨਾਮ ਦੀ ਆਪਣੇ ਅਦਾਰੇ ਕਿਸੇ ਦੀ ਆਪਣੇ ਗ੍ਰਾਫਿਕਸ ਦੇ ਮਤਲਬ ਰਿਲੇਟਡ ਕੰਮ ਦੀ ਕਿਸੇ ਦੁਕਾਨ ਦੇ ਨਾਮ ਦੀ ਕਿਸੇ ਅਦਾਰੇ ਦੇ ਨਾਮ ਦੀ ਤਾਂ ਉਹ ਵੀ ਦੋਸਤ ਸਾਡੇ ਕੋਲੋਂ ਕਰਵਾ ਸਕਦਾ ਬੜੇ ਮਕੂਲ ਰੇਟ 'ਤੇ। ਇਸ਼ਤਿਹਾਰ ਬਣਾਉਣੇ ਹੋਣ ਆਪਣੀ ਮਹਾਫਲ ਦੇ ਉਹ ਵੀ ਜਨਾਬ ਅਸੀਂ ਬਣਾ ਕੇ ਦੇਵਾਂਗੇ ਠੀਕ ਹੋ ਗਿਆ ਜੀ। ਬਿਹਤਰੀਨ ਕਿਤਾਬਤ ਵੀ ਕਰਕੇ ਦੇਈ ਦੀ ਹੈ ਅਤੇ ਅੱਜ ਵਾਸਤੇ ਜਨਾਬ ਇੰਨਾ ਹੀ ਬਹੁਤ ਹੈ। ਵੀਡੀਓ ਵੀ ਮੇਰਾ ਖਿਆਲ ਆ ਕਾਫੀ ਲੰਮੀ ਹੋ ਗਈ ਹੈ ਅਤੇ ਉਹ ਬਸ ਲੰਮੀ ਵੀਡੀਓ ਕਰਨ ਦਾ ਮਕਸਦ ਤਾਂ ਨਹੀਂ ਹੁੰਦਾ, ਲੇਕਿਨ ਉਹ ਹੋ ਜਾਂਦੀ ਹੈ ਵੀ ਗੱਲਾਂ ਤੁਹਾਡੇ ਨਾਲ ਕਰਨੀਆਂ ਹੁੰਦੀਆਂ, ਇਸੇ ਬਹਾਨੇ ਚਲੋ ਚੱਟ ਛੋਕੜ ਮੇਲਾ ਲੱਗ ਜਾਂਦਾ, ਕੋਈ ਆਪਣੇ ਦਿਲ ਦੀਆਂ ਗੱਲਾਂ ਤੁਹਾਨੂੰ ਦੱਸ ਦੀ ਦੀਆਂ, ਕੋਈ ਕਮੈਂਟ 'ਚ ਤੁਹਾਡੇ ਦੋਸਤਾਂ ਦੀਆਂ ਕੋਈ ਗੱਲਾਂ ਪੜ੍ਹ ਲਈ ਦੀਆਂ ਵੀ ਕਿਹੜਾ ਬੇਲੀ ਕੀ ਆਉਂਦਾ ਪਿਆ। ਅਤੇ ਬਹੁਤ ਸ਼ੁਕਰੀਆ ਜਨਾਬ, ਜਜ਼ਾਕ ਅੱਲਾ, ਅੱਲਾ ਪਾਕ ਸਲਾਮਤ ਰੱਖੇ ਤੁਹਾਨੂੰ ਅਤੇ ਦੁਆਵਾਂ 'ਚ ਯਾਦ ਰੱਖਿਆ ਕਰੋ ਕੋਈ ਲਫਜ਼ ਗਲਤ ਬੋਲਿਆ ਗਿਆ ਹੋਵੇ, ਕਿਸੇ ਭਰਾ ਮੇਰੇ ਦੀ ਦਿਲ ਅਜ਼ਾਰੀ ਹੋਈ ਹੋਵੇ ਅਤੇ ਮੈਂ ਜਨਾਬ ਮਾਜ਼ਰਤ ਖਾਵਾਂ। ਲਓ ਜਵੇਦ ਵਟਸਐਪ ਤੁਹਾਡਾ ਡਿਜ਼ਾਇਨ ਵੀ ਆ ਗਿਆ ਜੀ, ਮਾਸ਼ਾਅੱਲਾ ਸੋਹਣਾ ਬਣਿਆ। ਅਤੇ ਅੱਲਾ ਪਾਕ ਸਭ ਨੂੰ ਆਪਣੀਆਂ ਮਜ਼ੀਦ ਬਰਕਤਾਂ ਅਤੇ ਰਹਿਮਤਾਂ ਦੇ ਨਾਲ ਨਵਾਜ਼ੇ ਜਨਾਬ। ਬਹੁਤ ਸ਼ੁਕਰੀਆ, ਅੱਲਾ ਹਾਫਿਜ਼।